ਅੱਜ ਬਰਸਾਤ ਹੋਈ ਕਿਦਾਂ ਮਹਿਸੂਸ ਹੋ ਰਿਹਾ? ਅੱਜ ਬੜਾ ਚੰਗਾ ਲੱਗ ਰਿਹਾ ਹੈ ਕਿ ਬਾਰਿਸ਼ ਹੋ ਰਹੀ ਹੈ। ਨਹੀਂ ਤਾਂ 3-4 ਦਿਨ ਪਹਿਲਾਂ ਤਾਂ ਦੇਖਿਆ ਜਾਏ ਤਾਂ ਇੰਨੀ ਗਰਮੀ 40-45 ਡਿਗਰੀ ਤੋਂ ਉੱਪਰ ਟੈਂਪਰੇਚਰ ਚੱਲ ਗਿਆ ਸੀ। ਪਰ ਅੱਜ ਜਿਹੜਾ ਮੌਸਮ ਦਿਖਿਆ ਕਿ ਠੰਡਾ ਬਾਰਿਸ਼ ਹੋ ਗਈ ਹੈ, ਸਾਰਿਆਂ ਨੂੰ मतलब कि ਰਿਲੈਕਸੇਸ਼ਨ ਮਿਲ ਰਹੀ ਹੈ। ਬਹੁਤ ਵਧੀਆ ਲੱਗ ਰਿਹਾ ਹੈ। बहुत गर्मी पै रही सी और अज बारिश पैण दे नाल बहुत मौसम सुहावना हो गया है ਅਤੇ ओले पे हैं जिस नाल लोगों को बहुत राहत मिली है। गर्मी तो बहुत राहत मिलन करके लोग बहुत खुश हैं।